ਲੋ ਜੀ ਬਹੁਤ ਜੀ ਅਸੀਂ ਤੇ ਆ ਗਏ ਸੀ ਆਪਣੀ ਗੱਡੀ 'ਚ ਤੇ ਰਾਤ ਗੁਜ਼ਾਰਾਂਗੇ ਆਪਾਂ ਆਪਣੀ ਗੱਡੀ 'ਚ ਹੀ, ਕਿਉਂਕਿ ਬਾਹਰ ਤੁਸੀਂ ਦੇਖ ਸਕਦੇ ਹੋ ਕੋਈ ਲਾਈਟ ਨਹੀਂ ਹੈ, ਹਨੇਰਾ ਗੁੱਪ ਹੈ, ਕੋਈ ਪਾਣੀ ਨਹੀਂ ਹੈ, ਨਾ ਕੁਝ ਖਾਣ ਨੂੰ ਹੈ। ਰੋਟੀ ਖਾ ਲਈ ਅਸੀਂ ਬਾਹਰੋਂ ਤੇ ਸੋਵਾਂਗੇ ਗੱਡੀ ਦੇ ਅੰਦਰ ਜਿੰਨੀ ਦੇਰ ਵੀ ਨੀਂਦ ਆਉਂਦੀ। ਏਸੀ ਆਪਾਂ ਕਰ ਲੈ ਚਿੱਲ, ਠੀਕ ਹੈ ਜੀ। ਇਹ ਗਿੱਟੂ ਦੀ ਗਲਤੀ, ਇਹ ਮੇਰੀ ਗਲਤੀ ਤੇ ਮੈਂ ਕਿਸੇ ਦਾ ਪੁੰਨ ਹੈਗਾ। ਇਹ ਮੇਰਾ ਪੁੰਨ ਹੈਗਾ। ਕਿੱਥੇ ਗਿਆ ਮਾਂ ਜੀ ਹੈਗਾ ਉਹ ਕਿਤੇ ਇਹ ਮੈਂ ਡਾਰਲਿੰਗ ਇਹ ਹੁਣ ਬੱਤੀ ਚਲਾ ਕੇ ਇਹਨਾਂ ਦੇ ਥੋੜੇ ਚੰਗੀ ਤਰ੍ਹਾਂ ਦਿਖਾ ਦੇਣਾ ਤੁਹਾਨੂੰ ਪਾਪਾ ਜੀ। ਬੱਤੀ ਜਲ ਨਹੀਂ ਰਹੀ, ਉਹ ਗੱਲ ਵੱਖਰੀ ਹੈ। हाँ जल गया विधि, चमक गई विधि तू ये बात। तो ये भी सिचुएशन है, कभी कभी ऐसे भी सोना पड़ता है। नो लाइट और विद वाइफ कार के अंदर